ਤੁਸੀਂ ਪਹਿਲਾ ਕੰਮ ਇਹ ਕਰਨਾ ਸੀ ਇਹ ਪਹਿਲਾਂ ਹੀ ਸ਼ੁਰੂ ਹੋਇਆ ਤੇ ਸਾਡੀ ਮੰਡੀ ਦਾ ਕੰਮ ਹੋਰ ਕੀ ਹੋਊਗਾ ਜੀ 11 ਮਹੀਨੇ ਸਰਕਾਰ ਨੂੰ ਲਗਭਗ ਹੋ ਚੱਲੇ ਆ ਜੇ ਆਪਾਂ ਜਵਾਬ ਦੇਈ ਜਾਵਾਂਗੇ ਅਸੀਂ ਨਵੇਂ ਫਿਰ ਕੰਮ ਕਿਵੇਂ ਹੋਊਗਾ ਬਾਈ ਜੀ ਭਗਵੰਤ ਮਾਨ ਨੇ ਇੱਕ ਸ਼ੇਅਰ ਮਾਰਿਆ ਸੀਗਾ ਕਹਿੰਦਾ ਵੀ ਇਹ ਕੋਈ ਜੈਤੋਂ ਦੀ ਧਰਤੀ ਸਾਲਾ ਇਹ ਤਾਂ ਨਹੀਂ ਵੀ ਥੱਲੋਂ ਪੱਟਣਾ ਪਵੇ ਇਹ ਕਰਨਾ ਪਵੇ ਹੋਰ ਕੋਈ ਜੈਤੋਂ ਦੀ ਧਰਤੀ ਇੰਨੀ ਪਥਰੀਲੀ ਨਹੀਂ ਹੈਗੀ ਕਿ ਇੱਥੇ ਪੱਟਿਆ ਨਹੀਂ ਜਾਂਦਾ ਸੀਵਰੇਜ ਕੋਈ ਜੈਤੋਂ ਦੀ ਧਰਤੀ 'ਚ ਕੋਈ ਅਜੇ ਪਹਾੜ ਨਹੀਂ ਹੈਗੇ ਕਿ ਜਿਨ੍ਹਾਂ 'ਚ ਸੁਰੰਗ ਬਣਾਉਣੀ ਪਊਗੀ ਨੀਅਤ ਸਾਫ਼ ਹੋਵੇ ਸਭ ਕੁਝ ਹੋ ਜਾਂਦਾ ਹੈ ਜੈਤੋਂ ਵਾਲਿਓ केजरीवाल जी का बहुत बयान देंदे सी कि मेरे पास 35,000 करोड़ रुपया पहले संभाल के रखा हुआ है हजार रुपया ए जड़ा एमएलए साहब रोके हैगा ए असी रोके है असी साडी गल नहीं सुन के जांदा असी मेहनत करी जन्ने साडी गल बात नहीं सुन के जांदा कि असी इहनू फिर नहीं टप्पण देणा किन्ने वादे कीते साल तां हो गया तुसी केड़ा पूरा कीता दसो बयानबाजी करन असीं इस्तीफा दिंदे जिन्ने चिर च नहीं हुंदा असीं इस्तीफा दिंदे कार्यसाधक अफसर क्यों नहीं अपना रहा जी 130 दिन हो गए अज एक जो एडिशनल तौर पर लाया कहना मेरे को फरीदकोट के बिना मैं नहीं आता कहना मेरे को टाइम ही है नहीं जाओ सीवरेज के पानी तो अके लोगों ने अज जैतो के विधायक मोलक सिंह ही घेर लिया लोग खड़े है उन्होंने विधायक मोलक सिंह भी खड़े है गलबात की गलबात है सारी सारा मामला की मामला जी क्यों घेर गया पानी करके सीवरेज का पानी जी साड़ी कोई सुनवाई नहीं नहीं हल होता दबा दे के मार देना हाँ। पानी करके घेरिया जी असीं साड़ी कोई सुनवाई नहीं की किन्ने दिनों तो पानी खड़ा है महीने 20 दिन पानी रहिंदा इन्हां दा नहीं हल होता सानू सुनवाई लैणा नहीं मर जांगे ना ही रोला पावांगे मर जांगे 20 दिन हो गए भगवंत मान ने एक शेयर मारिया कहिंदा वी इह कोई जैतो दी धरती साला इह तां नहीं वी थल्लों पट्टना पवे ये करना पवे पथरीली नहीं हैगी ते हुण तां सब हो गया उहदा हल ही नहीं होया कमाल ही हो गया देखो वीरे मैं दादा मनिंदर जी साडा कोई मोटिव नहीं किसी नूं रोकण दा असीं कुछ नहीं चाहते सीगे जस्ट साडे अंदर दुख है एक अज असीं दुख है क्योंकि पानी फिर बाहर आ गया 4 दिन तां पहला पानी खड़ा रहा हुण फिर पानी बाहर आ गया जस्ट असीं एमएलए साहब नूं मिलना सीगा ठीक है साहब कहिंदे मैं दफ्तर च ही हुंदा हैगा जदों मर्जी आके मिलो पर सानूं इस वी एमएलए साहब साडे कोल आके इत्थे इक वारी दर्शन तां कर जाणे असीं किन्ने दुखी हां असीं इन्ने वारी धरना लाया कदे नहीं आए सी सिर्फ प्रशासन साडे कोल आ जांदा सी जिवें कोई तहसीलदार आ गया कोई एसएचओ आ गया उह सानूं मिलू अज वी सानूं मिठी गोली मिलू अज वी सानूं अज मिठी मिलू अज भी सानू लॉलीपॉप पर असी जस्ट एक ओ कर रहे हैं आपका रोष कर रहे हैं भी एमएलए साहब नू दसना चाहते हैं भी एमएलए साहब असी दुखी हैं ये तो खराब होंदे रहेंगे ये आए नहीं भी एमएलए साहब ने सानू अज कहता भी तो होजूगा हल कराता कल भी करांगे एमएलए साहब की गल तुसी ये मुद्दे ते वोटां लईयां इत्थे धरना भी लाया मैं इन्हां दे कहे बिना परसों मीटिंग बुला के हटिया सारे नगर बाई जी एक मिंट परसों मीटिंग बुला के हटिया नगर कौंसल च सीवरेज वालियां नूं उन्हां नूं ताड़ना भी पाई है उन्हां नूं ये भी कहा भी थोड़ी गलत एक मिनट मैं थोड़ी गलती दियां जुत्तियां साडे सिर पै रहीयां क्योंकि पाइपां उन्हां ने घटियां पाईयां होईयां जदों एक जोड़ दिया दूजी टुट जांदी है दूजी जोड़ दिया तीजी टुट जांदी है हुण इन्हां नूं मैं भी गल दसी आ वी 9,75,00,000 रुपए का असीं फंड रिलीज़ कराउण वास्ते दित्ता होया महकमे नूं मान साहब ने भी चिट्ठी गांह भेजती हुई है हुण उह जदों फंड रिलीज़ होऊगा हल है उदों ही होणा एक दिन च नहीं हो पाउणा गा गलती सीवरेज बोर्ड वालियां दी है जिहदियां गल्लां असीं सुणदे आ असि मानते थोड़ी एक दिन 10 महीने सानू पहला वेट करते हो गए बहुत जी तुम सा पहली शर्त यह करी थी।
ਜੱਤੋ ਮੰਡੀ ਜਿੱਤਿਆ ਮੈਂ ਤਾਂ ਇਹ ਪਹਿਲਾ ਕੰਮ ਹੋਊਗਾ। ਇਹ ਦੱਸੋ ਮੈਨੂੰ ਪਹਿਲਾ ਕੰਮ ਕਦੋਂ ਸ਼ੁਰੂ ਹੋਊਗਾ? ਜੇ ਤੁਸੀਂ ਅੱਜ ਤੋਂ ਮੇਰੀ ਗੱਲ ਸਮਝੋ ਜੀ, ਤੁਸੀਂ ਅੱਜ ਕਹਿੰਦੇ ਆ ਵੀ ਇਹ ਕੰਮ ਹਲੇ ਇੰਨਾ ਲੰਮਾ, ਤੁਸੀਂ ਪਹਿਲਾ ਕੰਮ ਇਹ ਕਰਨਾ ਸੀ, ਇਹ ਪਹਿਲਾ ਕੰਮ ਨਹੀਂ ਸ਼ੁਰੂ ਹੋਇਆ ਤੇ ਗਾਹਾਂ ਪਾਰਟੀ ਕਿੱਥੋਂ ਜਿਕਰ ਕੰਮ ਕਰੂਗੀ? ਸਾਡਾ ਸਾਰਾ ਕੁਝ ਕਰ ਰਹੀ ਹੈ, ਮੇਰੀ ਗੱਲ ਸੁਣਿਆ, ਤੁਸੀਂ ਪਹਿਲਾ ਕੰਮ ਇਹ ਕਰਨਾ ਸੀ, ਇਹ ਪਹਿਲਾਂ ਹੀ ਸ਼ੁਰੂ ਹੋਇਆ ਤੇ ਸਾਡੀ ਮੰਡੀ ਦਾ ਕੰਮ ਹੋਰ ਕੀ ਹੋਊਗਾ ਜੀ? ਅੱਡ-ਅੱਡ ਹੁੰਦੀ ਹੈ ਹਰ ਇੱਕ ਚੀਜ਼ ਦੀ, ਵੇਖੋ ਬਿਜਲੀ ਵੀ ਫ੍ਰੀ ਹੋਈ ਹੈ, ਠੀਕ ਹੈ, ਤੁਹਾਨੂੰ ਇੱਕੜ ਮੇਰੀ ਬਿਜਲੀ ਫ੍ਰੀ ਨਹੀਂ ਚੱਲਦੀ, ਸਾਨੂੰ ਚਾਹੀਦਾ, ਅਸੀਂ ਕੰਮ ਕਰਕੇ ਖਾ ਸਕਦੇ ਹਾਂ, ਤੁਸੀਂ ਸਾਨੂੰ ਬਿਜਲੀ ਫ੍ਰੀ ਨਹੀਂ ਚਾਹੀਦੀ ਸਾਨੂੰ। ਮੇਰੀ ਇੱਕ ਗੱਲ ਸੁਣ ਲਓ, ਤੁਹਾਨੂੰ ਨਹੀਂ ਚਾਹੀਦੀ, ਹੋ ਸਕਦਾ ਕਿਸੇ ਹੋਰ ਲੋਕਾਂ ਨੂੰ ਚਾਹੀਦੀ, ਮੇਰੀ ਗੱਲ ਤਾਂ ਸੁਣ ਲਓ ਯਾਰ, ਫਿਰ ਮੇਰੀ ਬਾਈ ਯਾਰ ਤੁਸੀਂ ਬੋਲੋ। ਸਾਡੀ ਮੰਡੀ ਦੁਖੀ ਹੈ ਜੀ, ਤੁਸੀਂ ਸਾਨੂੰ ਕੋਈ ਵੀ ਆਸ਼ਵਾਸਨ ਤਾਂ ਦੇ ਸਕਦੇ ਵੀ ਇੰਨੇ ਦਿਨਾਂ ਦੇ ਵਿੱਚ ਨਾ ਹੋਇਆ ਕੰਮ ਫਿਰ ਮੈਂ ਜ਼ਿੰਮੇਵਾਰ ਹਾਂ? ਇਹ ਗੱਲ ਤੁਸੀਂ ਇਹ ਗੱਲ ਕਹਿ ਦਿੰਦੇ ਆ ਵੀ ਆਹ ਹੋ ਜੂਗਾ, ਆਪਾਂ ਬਜਟ ਦੇ ਵਿੱਚ ਇਹ ਫੰਡ ਰਿਲੀਜ਼ ਕਰਾ ਲਾਂਗੇ, ਮੈਂ ਇਹ ਕਹਿ ਸਕਦਾ। ਹੁਣ ਸੈਸ਼ਨ ਕਦੋਂ ਲੱਗਦਾ ਇਹ ਤਾਂ ਨਹੀਂ ਮੈਂ ਤੁਹਾਨੂੰ ਦੱਸ ਸਕਦਾ ਨਾ, ਸਾਡੇ ਕੋਲੇ ਤਾਂ ਕੋਈ ਇਸ ਚੀਜ਼ ਦਾ, ਸਾਡੇ ਕੋਲੇ ਕੋਈ ਵੀ ਜਵਾਬ ਨਹੀਂ ਜੀ ਤੁਹਾਡਾ, ਇਹ ਕੋਈ ਵੀ ਇਹ ਪੁਖਤਾ ਜਵਾਬ ਨਹੀਂ ਹੈਗਾ ਜੀ। ਬਾਬੂ ਜੀ ਸਾਡੇ ਜਵਾਕ ਬਿਮਾਰ ਹੋ ਰਹੇ ਆ, ਉਹਨਾਂ ਦਾ ਕੀ ਹੱਲ ਹੈ ਮੈਨੂੰ ਦੱਸੋ, ਜਿਹੜੇ ਆ ਬਿਮਾਰੀਆਂ। ਇੱਕ ਵੀ ਐਮ ਸੀ ਜਿੱਤ ਗਿਆ ਤਾਂ ਮੈਂ ਕਿਵੇਂ ਸਾਹ ਬਹਿ ਜੂੰਗਾ, ਹੋਏ ਪਏ ਹੁਣ ਕਿਹੜੇ ਵੋਟਾਂ ਪੈਣਗੀਆਂ? ਇੱਕ ਵੀ ਐਮ ਸੀ ਜਿੱਤ ਜੇ ਇੱਥੋਂ ਅਸੀਂ ਨੀਵੇਂ ਸਾਹ ਬਹਿ ਜਾਣਗੇ, ਜਦੋਂ ਪਿਓਦਾਦੇ ਸਾਡੇ ਚਾਰ ਪੀੜ੍ਹੀਆਂ ਤੋਂ ਪਹਿਲਾਂ ਕੋਈ ਕਾਂਗਰਸ ਨਾਲ ਕੋਈ ਅਕਾਲੀ ਨਾਲ ਜੁੜਿਆ ਆਉਂਦਾ, ਅੱਜ ਝਾੜੂ ਵਾਲਿਆਂ ਨਾਲ ਲੱਗੇ ਅਸੀਂ, ਸਿਰਫ ਸਹੂਲਤਾਂ ਕਰਕੇ ਵੀ ਚੰਗੀਆਂ ਸਹੂਲਤਾਂ ਮਿਲਣੀਆਂ, ਚੰਗੇ ਨੌਜਵਾਨ ਮੂਹਰੇ ਆਉਣਗੇ, ਪਹਿਲਾਂ ਸੀਵਰੇਜ ਦਾ ਹੱਲ ਕਰਾ ਦੋ, ਅਸੀਂ ਮੰਡੀ ਦਾ ਹਰ ਕੁਛ ਨਹੀਂ ਮੰਗਦੇ। ਮੈਂ ਤੁਹਾਨੂੰ ਇੱਕੋ ਗੱਲ ਹੀ ਕਹੀ ਆ, ਮੈਂ ਕਿਹਾ ਅੱਜ ਇੰਨੇ ਜਾਣੇ ਇਕੱਠੇ ਹੋਏ ਆ, ਕੱਲ ਨੂੰ ਆਉਂਗੇ ਮੈਂ ਤੁਹਾਡੇ ਸਾਹਮਣੇ ਬੁਲਾਊਂਗਾ, ਜੇ ਮੇਰੇ 'ਚ ਕੋਈ ਕਮੀ ਹੋਈ ਫਿਰ ਮੈਨੂੰ ਕਹਿ ਦਿਓ, ਠੀਕ ਹੈ ਨਾ? ਹੁਣ ਮੈਂ ਵੀ ਹੁਣ ਮੇਰੀ ਰਿਲੀਜ਼ ਤਾਂ ਹੁਣ ਉੱਤੋਂ ਹੀ ਹੋਣਾ ਨਾ ਜੀ, ਫਿਰ ਹੁਣ ਉਦੋਂ ਹੋਊਗਾ ਅਸੀਂ ਕਰਨ ਨੂੰ ਤਿਆਰ ਹੈ। ਬੋਲੋ ਸਾਨੂੰ ਕਿੱਥੇ ਜਾਈਏ ਅਸੀਂ? ਜੇ ਤੁਹਾਡਾ ਕੰਮ ਹੈ ਤੁਹਾਨੂੰ ਇੱਕ ਮੋਤਬਾਰ ਬਣਾਏ ਹੈ ਤਾਂ ਤੁਸੀਂ ਫੰਡ ਵੀ ਸਾਡੇ ਤੋਂ ਕਰਾਉਣ ਨੂੰ ਫਿਰਦੇ ਹੈ, ਦੱਸੋ ਡਰਮ ਟਰੈਕਟਰ ਲਗਵਾ ਦੋ, ਜੇ ਪਾਣੀ ਚੱਕੀ ਜਾਣ ਕੱਢੀ ਜਾਣ ਪਾਣੀ, ਐਮਐਲਏ ਸਾਹਿਬ ਪਏ ਹੁੰਦੇ ਸਾਨੂੰ, ਐਮਐਲਏ ਸਾਹਿਬ ਤੁਸੀਂ ਸਾਡੇ ਮੂਹਰੇ ਲੱਗੋ, ਪੱਸੀ ਮਰੀ ਬੋਰ ਨੂੰ ਤਾਲਾ ਚੱਲ ਕੇ ਇਕੱਠੇ, ਤੁਸੀਂ ਸਾਡੇ ਮੂਹਰੇ ਲੱਗੋ, ਹਾਂ ਹੁਣੇ ਚੱਲਦੇ ਆ, ਜਦੋਂ ਕੰਮ ਹੀ ਨਹੀਂ ਕਰਦੇ ਆਪਾਂ, ਲੋੜ ਕੀ ਹੈ ਸੀ ਬੋਰਡ ਦੀ ਆਪਾਂ ਨੂੰ ਫਿਰ? ਆਹੋ ਜਦੋਂ ਜਾਂਦੇ ਆ ਕਮੇਟੀ ਜਾਂਦੇ ਆ, ਉਹ ਕਹਿੰਦੇ ਐਮਐਲਏ ਨਾਲ ਗੱਲ ਕਰੋ, ਐਮਐਲਏ ਨਾਲ ਗੱਲ ਕਰਦੇ ਆ, ਕਹਿੰਦੇ ਆ ਕਮੇਟੀ ਜਾਓ, ਮਸਲਾ ਹੱਲ ਨਹੀਂ ਹੋ ਰਿਹਾ, ਮਸਲਾ ਕੋਈ ਹੱਲ ਨਹੀਂ ਹੋ ਰਿਹਾ ਜੀ, ਸੀਵਰ ਬੋਰਡ ਵਾਲਿਆਂ ਕੋਲ ਮਿੱਠੀ ਗੋਲੀ ਤੋਂ ਬਿਨਾਂ ਹੋਰ ਕੁਛ ਨਹੀਂ ਹੈਗਾ। ਇੱਕ ਵੱਡੀ ਗੱਲ ਹੈ ਕਿ ਇਹ ਸਰਕਾਰ 10ਵੀਂ ਨੇ ਹੋਇਆ, ਉਦੋਂ ਪਹਿਲਾਂ ਵੀ ਇਹ ਮਸਲਾ ਇਸੇ ਤਰੀਕੇ, ਉਦੋਂ ਆਪ ਹੀ ਖੁਦ ਹੀ ਬਹਿੰਦੇ ਸੀ ਸਾਡੇ ਵਰਕਰ, ਝਾੜੂ ਵਾਲਿਆਂ ਦੇ ਵਰਕਰ ਖੁਦ ਹੀ ਬਹਿੰਦੇ ਸੀ ਇਸ ਪਾਣੀ ਦੇ ਜ਼ਰੀਏ, ਭੁੱਖ ਹੜਤਾਲ ਤੇ ਬਹਿੰਦੇ ਸੀਗੇ, ਉਦੋਂ ਵੀ ਕਹਿੰਦੇ ਤੁਸੀਂ ਤੁਹਾਡਾ ਪਾਣੀ ਦਾ ਨਿਕਾਸ ਕਰ ਦੂੰਗਾ, ਅੱਜ ਗੱਲ ਸੁਣਨ ਨੂੰ ਤਿਆਰ ਨਹੀਂ, ਨਾ ਨਾ ਜੀ ਨਾ ਕੋਈ ਨੀ ਗੱਲ ਸੁਣਦਾ ਜੀ, ਕੋਈ ਵੀ ਗੱਲ ਨਹੀਂ ਸੁਣਦਾ ਜੀ, ਇੱਥੇ ਸਾਡੇ ਕੋਈ ਨਹੀਂ ਆਉਂਦਾ, ਸਾਡੇ ਬੱਚੇ ਬਿਮਾਰ ਹੋ ਰਹੇ ਆ, ਚਾਰ ਚਾਰ ਦਿਨ ਹੋ ਗਏ ਮੁਸ਼ਕ ਨਾਲ ਪਾਣੀ, ਕੱਲ ਸਾਡੇ ਦੇਖੋ ਕਿੰਨਾ ਸਮਾਜ ਸੇਵਕ ਨੇ ਉਹਨੇ ਪਾਣੀ ਇਹ ਗੰਦੇ ਚ ਨਹਾਤਾ, ਗੰਦੇ ਪਾਣੀ ਨਾਲ ਇੱਕ ਬੰਦਾ ਨਹਾਤਾ, ਅਸੀਂ ਆਪ ਹੱਗ ਕੇ ਕਹਿ ਦਈਏ ਨਾ ਕਿਸੇ ਨੂੰ ਉਂਗਲ ਲਾ ਤੇ ਸਾਰੀ ਮੰਡੀ ਦਾ ਹੱਗਿਆ ਵੇ ਉਹਨੇ ਆਪਦੇ ਉੱਤੇ ਪਾਇਆ, ਸ਼ਰਮ ਦੀ ਗੱਲ, ਇਸ ਸਰਕਾਰ ਲਈ ਸ਼ਰਮ ਦੀ ਗੱਲ ਹੈ ਇਹ, ਉਹੀ ਪਾਣੀ ਇਹਨਾਂ ਕੋਲੇ ਲੈ ਕੇ ਆਓ, ਇਹਨਾਂ ਨੂੰ ਕੋਈ ਹੱਥ ਹੀ ਲਾ ਕੇ ਦਿਖਾ ਦੇਣ, ਐਮਐਲਏ ਸਾਹਿਬ ਤੋਂ ਪੁੱਛੋ ਹੱਥ ਲਾਉਣਗੇ ਉਸ ਪਾਣੀ ਨੂੰ? ਇੱਕ ਮਿੰਟ ਗੱਲ ਕਰ ਲੈਂਦੇ, ਤੁਸੀਂ ਬਾਹਰ ਦੱਸਿਆ ਸੀਗਾ ਫੋਨ ਤੇ, ਖੱਪ ਪਾਉਣਗੇ ਰੌਲਾ ਪਾਉਣਗੇ, ਇਹਨਾਂ ਨੇ ਕਿਹਾ ਡੋਰ ਸਾਹਿਬ ਆਰੇ ਤੇ ਜਦੋਂ ਬੈਠੇ ਸੀ ਕਹਿੰਦੇ ਉਹਨਾਂ ਨੂੰ ਉੱਥੇ ਨਾਮ ਲੱਗ ਗਿਆ, ਉੱਥੇ ਰੌਲਾ ਪਾਉਣਗੇ, ਰੌਲਾ ਵਾਜੂ ਉੱਥੇ ਕੰਮ ਵਾਜੂ, ਹਾਂਜੀ ਸਾਨੂੰ ਜਾਣ ਨਹੀਂ ਦਿੱਤਾ ਮੀਟਿੰਗ ਜੀ, ਸਾਡੇ ਲੀਡਰਾਂ ਤੋਂ ਡਰਦੇ ਵੀ ਬਹੁਤ ਆ, ਲੋਕ ਸਾਹਮਣੇ ਖੜੇ ਜੀ, ਨਹੀਂ ਡਰਦੇ ਬੋਲੋ ਫਿਰ, ਤੁਸੀਂ ਸਮੱਸਿਆ ਤੋਂ ਪੀੜਤ ਨਹੀਂ, ਸਰੀਰ
जरूरी तो नहीं आप 10 करोड़ यह कहते बजट पास होगा उस की पता 5 करोड़ पास होगा कि 3 होगा फिर इन्होंने तो कह ही देना भी घट हो जे खड़े है लोगों के आसे पास जरा उन्होंने घेरिया होया सवाल कर रहे हैं गलबात भी करते हैं अभी भी गलबात की बाकी गलों बात भी करा तद तक मतलब इन्हों पे मिले हो MLA साहब सीधा घेरिया नहीं मिले असि तो नहीं मिले नहीं मिले कौन कौन मिलता ही नहीं भाई मिलता नहीं जे मिलता हो फिर कहू घेर दे क्यों दिमाग खराब है साढ़े भी अभी घेरा गे अच्छा अच मजबूरी जे घेरिया अक के भी पूरे दुखी हो गए दुकानदारा तो किराए भी नहीं दिते जाते दुकाना से आ जलूस आ गाहक दुकान से चढ़ता नहीं पाया असि करिए प्रोसीजर बहुत बुरा हाल है साड़ा सारी को नहीं सुन रहा इस टाइम से कंडीशन आ हो पी है भी तुम देखो तो सही रश देख के तुम पता चल गया होना भी कितनी पब्लिक खड़ी है इतने इन्हों पता चलना चाहिए MLA साहब MLA साहब यकीन दवा के जान भी कम हो जूगा मिठिया गोलियां डेली मिलती है हाँ जी भरोसा दें मान लो जो फंड रिलीज हो जो फंड एक मिनट जो फंड शुरू होगा बजट बनूगा उदो ही होना MLA साहब का कहना के बजट थले बैठे है लोग मुड़ तो धरने से बह गए है MLA की गड्डी जी पिछे खड़ी है तुम तस्वीर भी दिखा दिए MLA की गड्डी पिछे खड़ी है लोग MLA जेडे लोगों के आसे पासे बैठे है पुलिस प्रशासन पहुंचा है DSP पहुंचा है मौके से तो MLA वालों ये कहा गया कि सैशन तक का समा तो घट्टो घट चाहिए क्योंकि सैशन के ही जरा बजट बनेगा बजट के पैसा रिलीज होगा इस तरीके का दुनिया नूं बयान जावे पता लगे भी विधायक जी इत्थे पहुंचे है धर्मजीत जी नाल हैगे ते ओही चौंक है धर्मजीत जी जिथे बैठे जी वोटां तों 15 दिन पहला आ गए पानी कढांगे जिहड़े कहिंदे रात रात पानी कढो परसों वोटां दा टाइम सीगा तस्वीर इस वक्त जैतो दियां जैतो पानी दे करके सीवरेज दे पानी दे करके कल एक तुहानू तस्वीर दिखाई सी लूंबे वालों नहाया गया सी गंदे पानी दा शर्म देने लई अज लोगों ने विधायक नूं घेरिया विधायक दा पिछे खड़े है मुल्क सिंह अगे लोग बैठे है लोग सवाल कर रहे विधायक भरोसा दे रहे कि समा दिओ घट्टो घट मार्च तक का जो बजट मार्च के लगभग बजट सैशन आता समा दिता जाए पर इस विषय से अगे की निकलेगा पर यह गल है कि जेडे लोगों के इन्नी नाराजगी क्यों है लोग इन्ने गुस्से क्यों है ये भी एक सवाल पैदा होंगे क्योंकि सरकार जी है वह बनी न हाले लगभग जोड़ा वह समा थोड़ा ही होया तो जिन्हें असं इतने प्रोटेस्ट किया लोग TV पहुंचे होर भी सारे JSD चैनल सारा स्वागत है जैतो अपडेट्स वगैरह सारे सच की पड़ताल आने का मीडिया की जी देखो मीडिया तो बिना साड़ी पावर अधूरी है ये आवाज़ जी है जगमीत जी जानी चाहिए है सवाल दो ही है तीजा समा आप खराब नहीं करना ठीक है ना प्रशासन तो पोलिटिक्स सरकार कि वास्ते है अपने वास्ते है ना साढ़े लोगों लिए जो समा नहीं हम आप सवाल पूछते विधायक साहब एक मिनट बताया भाषण नहीं जी मैं दे रहा भाषण नहीं दे रहा भाषण देना होंगे तो असं इतने धरने बहुत कुछ कर सकते नहीं पहले ही काम है नहीं मंडी का तुम गुस्सा ना करो तुम गुस्सा करी जाने विधायक जी नहीं असं पुछते नहीं फिर असं आधा प्रोटेस्ट कर लेंगे हाँ फिर तुम इन्हों बयानबाजी कर तुम जाओ सुनो
ਕੋਈ ਨਹੀਂ ਵੀਰ ਜੀ, ਕੁਛ ਤੁਸੀਂ ਸਾਹਿਬ ਇੱਕ ਮਿੰਟ ਪਲੀਜ਼, ਤੁਸੀਂ ਨਾ ਵਿੱਚ ਬੋਲੋ ਯਾਰ, ਪਲੀਜ਼ ਯਾਰ, ਐਮਐਲਏ ਸਾਹਿਬ ਦੀ ਗੱਲ ਸੁਣਨਾ ਸੀ, ਬੋਲਣ ਲੱਗੇ ਆ, ਕੋਈ ਫਾਲਤੂ ਬੰਦਾ ਵਿੱਚ ਦੀ ਗੱਲ ਨਾ ਕਰੋ ਇਹ ਕੰਮ। ਹਾਂ ਸਵਾਲ ਇਹ ਹੈ ਜੀ, ਇਹ ਪਾਣੀ ਦਾ ਮਸਲਾ ਕਦੋਂ ਤੁਸੀਂ ਕਹਿੰਦੇ 8.75 ਕਰੋੜ ਰੁਪਇਆ ਲਾਗੂ ਹੋਇਆ ਸਰਕਾਰ ਵੱਲੋਂ, ਕਦੋਂ ਹੋਇਆ 9.75 ਕਰੋੜ ਰੁਪਇਆ ਲਾਗੂ ਹੋਇਆ ਨਹੀਂ ਕਦੋਂ? ਹਾਂ ਮੈਂ ਭੇਜਿਆ ਹੋਇਆ ਉਹਦੇ ਵਾਸਤੇ ਰਾਈਜ਼ਿੰਗ ਮੇਨ ਵਾਸਤੇ ਐਸਟੀਮੇਟ ਬਣ ਕੇ। ਉਹਦਾ ਕੀ ਜਵਾਬ ਸਵਾਲ ਹੈ ਜੀ? ਉਹਦਾ ਜਵਾਬ ਮੁੱਖ ਮੰਤਰੀ ਸਾਹਿਬ ਨੇ ਮਹਿਕਮੇ ਨੂੰ ਭੇਜਤੀ ਹੈ ਲੈਟਰ। ਅੱਛਾ, ਉਹ ਹੁਣ ਜਦੋਂ ਨਵਾਂ ਬਜਟ ਸੈਸ਼ਨ ਆਊਗਾ ਉਹਦੇ ਚੋਂ ਫੰਡ ਰਿਲੀਜ਼ ਕਰਾ ਸਕਦੇ ਆ। ਜੀ ਕੋਈ ਨਹੀਂ, ਮੈਨੂੰ ਫੜਾ ਦਿਓ, ਜਿਹੜਾ ਨਵਾਂ ਬਜਟ ਸੈਸ਼ਨ ਆਊਗਾ ਹੁਣ ਫਰਵਰੀ ਮਾਰਚ ਦੇ ਵਿੱਚ ਉਹਦੇ 'ਚ ਫੰਡ ਰਿਲੀਜ਼ ਹੋਊਗਾ। ਇੱਧਰ ਆ ਜਾਓ ਜਿੰਦਲ ਜੀ, ਇੱਧਰ ਆ ਜਾਓ ਬਾਈ ਜੀ, ਸੈਟਿੰਗ ਕਰ ਲਓ ਪਹਿਲਾਂ। ਹਾਂਜੀ ਅੱਛਾ ਜੀ, ਹੁਣ ਉਸ ਤੋਂ ਬਾਅਦ ਇਹਨਾਂ ਦਾ ਆਪਣਾ ਮਾੜਾ ਮੋਟਾ ਵੀ ਕੰਮ ਇਹਨਾਂ ਦੇ ਹੈਣੀ ਜਮਾ ਹੀ, ਉੱਧਰ ਸਾਰਾ ਮੱਲਾ ਬੰਦ ਪਿਆ, ਘਰਾਂ 'ਚੋਂ ਲੰਘਣਾ ਉਹਨਾਂ ਦਾ ਮੁਹਾਰ ਹੋਇਆ ਪਿਆ, ਤੇ ਆਪਾਂ ਕਿਵੇਂ ਇਹਨੂੰ ਦੇਖਾਂਗੇ ਜੀ? ਦੱਸੋ ਜੀ, ਕੋਈ ਇੱਕ ਇਹਨਾਂ ਨੂੰ ਆਸ਼ਵਾਸਨ ਇਹੋ ਜਿਹਾ ਦੇ ਦਿਓ। ਪਰਸੋਂ ਇਹਨਾਂ ਦੇ ਕਹੇ ਬਿਨਾਂ ਇਹਨਾਂ ਨੇ ਨਹੀਂ ਮੈਨੂੰ ਕਿਹਾ ਸੀਗਾ, ਪਰਸੋਂ ਤੁਸੀਂ ਉੱਥੇ ਹੀ ਸੀਗੇ ਜਿੱਦਣ ਤੁਸੀਂ ਬਾਹਰ ਆਏ ਨਗਰ ਕੌਂਸਲ। ਹਾਂ 5 ਵਜੇ 4 ਵਜੇ, ਹਾਂ ਬਿਲਕੁਲ ਸੀਗਾ ਜੀ, ਆਪਣੀ ਗੱਲ ਵੀ ਹੋਈ ਹੈ। ਹਾਂ ਉਦਣ ਸੀਵਰੇਜ ਬੋਰਡ ਵਾਲੇ ਤੇ ਆ ਨਗਰ ਕੌਂਸਲ ਵਾਲੇ ਸਾਰੇ, ਮੈਂ ਕਿਹਾ ਵੀ ਜੇ ਕਿਸੇ ਨੂੰ ਆਏ ਆ ਵੀ ਫੰਡ ਦੀ ਲੋੜ ਆ ਤਾਂ ਨਗਰ ਕੌਂਸਲ ਨਹੀਂ ਦੇਣਾ, ਉਹਨਾਂ ਨੂੰ ਮੈਂ ਉਦੋਂ ਹੀ ਉੱਥੇ ਸੱਦ ਲਿਆ ਸੀਗਾ। ਹੁਣ ਜਿੰਨੇ ਵਾਰੀ ਜਿਹੜੀਆਂ ਰਾਈਜ਼ਿੰਗ ਮੇਨਾਂ ਪਾਈਆਂ ਹੋਈਆਂ ਇਹਨਾਂ ਨੇ, ਉਹ ਪੁਰਾਣੀਆਂ ਬਾੜੀਆਂ ਘਟੀਆ ਕੁਆਲਿਟੀ ਦੀਆਂ, ਜੇ ਇੱਕ ਜੋੜਦੇ ਆ ਦੂਜੀ ਟੁੱਟ ਜਾਂਦੀ ਆ, ਦੂਜੀ ਜੋੜਦੇ ਆ ਤੀਜੀ ਟੁੱਟ ਜਾਂਦੀ ਆ, ਤੀਜੀ ਜੋੜਦੇ ਉਦੋਂ ਮਗਰਲੀ ਟੁੱਟ ਜਾਂਦੀ ਆ, ਉਹਨੂੰ ਜੋੜਦੇ ਜੋੜਦੇ ਹੀ ਸਮਾਂ ਲੰਘ ਜਾਂਦਾ, ਇੱਥੇ ਪਾਣੀ ਖੜਾ ਰਹਿੰਦਾ। ਫਿਰ ਅਸੀਂ ਇੱਕ ਅਲਟਰਨੇਟਿਵ ਕੱਢਿਆ ਸੀਗਾ, ਪਹਿਲਾਂ ਇਹ ਪਾਣੀ ਇੱਧਰ ਪਾਉਂਦੇ ਸੀ ਛੱਪੜ ਤੇ ਆ ਬਾਜਾ, ਠੀਕ ਹੈ ਜੀ, ਉਹਦੇ ਤੇ ਛੱਪੜ ਤੇ ਪਾਉਣ ਤੇ ਲੋਕ ਇਤਰਾਜ਼ ਕਰਦੇ ਸੀਗੇ ਵੀ ਭਾਈ ਇਹ ਛੱਪੜ 'ਚ ਗੰਦਾ ਪਾਣੀ ਨਹੀਂ ਪਾਉਣਾ। ਚਲੋ ਠੀਕ ਹੈ, ਫਿਰ ਅਸੀਂ ਉਹ ਕੀ ਕੀਤਾ, ਜਿਹੜੀ ਪਾਈਪ ਲਾਈਨ ਸਿੱਧੀ ਜਾਂਦੀ ਆ, ਅਸੀਂ ਕਿਹਾ ਵੀ ਉਹਦੇ ਨਾਲ ਹੀ ਜੋੜ ਦਿਓ ਛੱਪੜ 'ਚ ਨਾ ਪਵੋ, ਜੇ ਇੱਧਰੋਂ ਪਾਈਪ ਟੁੱਟਦੀ ਹੈ ਕਦੇ ਤੇ ਜਦੋਂ ਪਾਣੀ ਬਲੌਕ ਹੁੰਦਾ ਉਹ ਐ ਨੂੰ ਕੱਢਦਾ, ਠੀਕ ਹੈ ਜੀ, ਆਪਣੇ ਕੋਲ ਅਲਟਰਨੇਟਿਵ ਬਣ ਜੂਗਾ। ਹੁਣ ਉਹ ਇਹੀ ਕਰਦੇ ਪਏ ਆ, ਹੁਣ ਉਹ ਪਾਈਪਾਂ ਪੂਪਾਂ ਦਾ ਜਿਹੜਾ ਆਰਡਰ ਆ ਉਹ ਦੇ ਦੇਣਗੇ ਤੇ ਉਹ ਹੁਣ ਉਹ ਇੱਧਰ ਨੂੰ ਜੋੜ ਦੇਣਗੇ ਤੇ ਅੱਧਾ ਉੱਧਰ ਜੋੜ ਦੇਣਗੇ। 31 ਮਾਰਚ ਤਾਈਂ ਹੋ ਜੂ ਕੋਈ ਮਸਲਾ ਹੱਲ ਜੀ? 31 ਮਾਰਚ ਨਹੀਂ, ਮੈਂ ਤੁਹਾਨੂੰ ਕਲੀਅਰ ਕੱਟ, ਮੈਂ ਇਲੈਕਸ਼ਨ 'ਚ ਕਦੇ ਕੋਈ ਮੈਨੂੰ ਕਹਿੰਦਾ ਸੀ ਨਾ ਮੇਰਾ ਆਹ ਕੰਮ ਕਰਾ ਦੇ, ਮੈਂ ਉਹਨੂੰ ਵੀ ਕਦੇ ਗੱਪ ਨਹੀਂ ਸੀ ਮਾਰਿਆ। ਮੈਂ ਅੱਜ ਵੀ ਤੁਹਾਨੂੰ ਇਹੀ ਗੱਲ ਕਹਿੰਦਾ, ਬਜਟ ਸੈਸ਼ਨ ਜਦੋਂ ਸੈਸ਼ਨ ਲੱਗੂਗਾ, ਐਤਕੀ ਬਜਟ ਬਣੂਗਾ, ਉਹਦੇ 'ਚ ਆਪਾਂ ਫੰਡ ਰਿਲੀਜ਼ ਕਰਾ ਲਾਂਗੇ, ਉਦੋਂ ਮਗਰੋਂ ਰਾਈਜ਼ਿੰਗ ਮੇਨ ਬਣੂਗੀ, ਉਹਨੂੰ ਬਣਨ 'ਤੇ ਵੀ ਟਾਈਮ ਲੱਗਣਾ ਯਾਰ। ਨਹੀਂ ਸੈਸ਼ਨ ਤਾਂ ਮੈਨੂੰ ਲੱਗਦਾ ਤੁਸੀਂ ਉੱਥੇ ਨਹੀਂ ਸੀ, ਮੈਂ ਤਾੜਿਆ ਸੀ ਕਿ ਨਹੀਂ ਉਹਨਾਂ ਨੂੰ ਪੁੱਛਿਓ ਵੀ ਉਹਨਾਂ ਨੂੰ ਮੈਂ ਕੀ ਕਿਹਾ ਸੀਗਾ। ਮੈਂ ਕਿਹਾ ਤੁਹਾਡੀ ਗਲਤੀ ਦੀਆਂ ਜਿਹੜੀਆਂ ਨੁਕਸਾਨ ਆ ਉਹ ਸਾਨੂੰ ਹੁੰਦਾ ਨਾ, ਤਾਂ ਸੀਵਰ ਬੋਰਡ ਦਾ ਕਿਸੇ ਦਾ ਸਾਨੂੰ ਇੱਥੇ ਨੰਬਰ ਪਤਾ, ਇਥੋਂ ਨਾਲੀਆਂ ਦੇ ਵਿੱਚੋਂ ਗੰਦ ਕੱਢ ਦਿੰਦੇ ਆ ਜੀ, ਠੀਕ ਹੈ ਜੀ, ਤੇ ਅਸੀਂ 10-10, 20-20 ਫੋਨ ਉਹਨਾਂ ਨੂੰ ਕਮੇਟੀ ਦੇ ਵਿੱਚ ਕਰਦੇ ਆ ਜੀ। ਦੇਖੋ ਢੀਡ ਤੁਸੀਂ ਖਿੱਚੋ, ਸਾਰਾ ਤੁਸੀਂ ਖਿੱਚੋ ਜੀ, ਵਿਧਾਇਕ ਜੀ, ਵਿਧਾਇਕ ਜੀ, ਹਾਂ ਸਾਰਿਆਂ ਨੂੰ ਬਦਲਾਂਗੇ, ਪਰ ਹੁਣ ਆਪਾਂ ਨੂੰ ਹੋਰ ਅਫਸਰ ਵੀ ਚਾਹੀਦੇ ਇੱਥੇ ਲਿਆਉਣ। 11 ਮਹੀਨੇ ਸਰਕਾਰ ਨੂੰ ਲਗਭਗ ਹੋ ਚੱਲੇ ਆ, ਜੇ ਆਪਾਂ ਜਵਾਬ ਦੇਈ ਜਾਵਾਂਗੇ ਅਸੀਂ ਨਵੇਂ, ਅਸੀਂ ਨਵੇਂ, ਫਿਰ ਕੰਮ ਕਿਵੇਂ ਹੋਊਗਾ ਬਾਈ ਜੀ? ਮੈਂ ਤਾਂ ਨਹੀਂ ਦਿੱਤਾ ਜੀ, ਕੀ ਦੱਸੋ ਰਮਾਣਾ, ਦੱਸੋ ਜੀ, ਉਹ ਤਾਂ ਹੋਣਾ ਹੀ ਹੈ ਯਾਰ, ਜਦੋਂ ਉਹਦਾ ਪ੍ਰੋਪਰ ਹੱਲ ਹੀ ਨਹੀਂ ਹੈ, ਉਹ ਲੋਕਾਂ ਟੁੱਟ ਜਾਂਦੀ ਹੈ ਪੈਪ, ਉਹਦਾ ਪੈਸੇ ਖਰਚਾ ਪਾਉਂਦੇ ਆ। ਸੁਣੋ ਸੁਣੋ, ਸੁਣੋ ਨਹੀਂ, ਕਈ ਬਿਆਨ ਮੇਰੇ ਕੋਲ ਹੈਗੇ ਤੁਹਾਡੇ ਜੀ, ਹੈਗੇ ਬਿਆਨ, ਪਹਿਲਾਂ ਹੁਣ ਤਾਂ ਨਹੀਂ ਕਿਹਾ ਮੈਂ, ਆ 2 ਮਹੀਨੇ ਪਹਿਲਾਂ ਵੀ ਹੈਗੇ ਆ ਵੀ ਅਸੀਂ ਹਜੇ ਨਵੇਂ ਆ, ਅਸੀਂ ਹਜੇ ਨਵੇਂ ਆ, ਹੁਣ ਤਾਂ ਨਹੀਂ ਕਹਿੰਦਾ ਮੜਾ ਪਿੱਛੇ ਹੋ ਜਾ ਐਮਐਲਏ ਸਾਹਿਬ, ਜਿਹੜਾ ਇਹ ਮੋਟਰ ਦਾ ਰੋਲਾ ਹੀ ਇਹਨਾਂ ਦਾ, ਮੋਟਰ ਦਾ ਕੋਈ ਰੋਲਾ ਪੈਂਦੀ ਖਰਾਬ ਹੋ ਜਾਂਦੀ, ਉਹ ਗਲਤ ਹੈ, ਤੁਸੀਂ ਇੱਕ ਬਿਆਨ ਤੇ ਨਹੀਂ ਰਹਿੰਦੇ, ਗਲਤ ਹੈ, ਕਿਉਂ ਲਖਣ ਜੀ ਮੋਟਰ ਨਹੀਂ, ਇਹ ਚਲੇ ਜਾਣਗੇ ਅੱਜ ਬਾਅਦ, ਫਿਰ ਤੁਹਾਡਾ ਉਹੀ ਛਾਪਾ ਹੋ ਜੂ, ਸਾਨੂੰ ਬੁਲਾਉਣ ਦਾ ਕੀ ਫਾਇਦਾ ਹੋਇਆ ਤੁਹਾਨੂੰ? ਸੈਸ਼ਨ ਤੋਂ ਪਹਿਲਾਂ ਵਾਪਸ ਆ ਜਾਂਦਾ ਪਾਣੀ, ਹਾਂ ਵਾਪਸ ਜਦੋਂ ਆਉਂਦਾ ਤਾਂ ਫਿਰ ਇੱਥੇ ਇਕੱਠਾ ਹੋ ਜਾਂਦਾ, ਆਹ ਕਾਰਨ ਕੀ ਕੁਐਸਚਨ ਹੈ ਵੀ ਜਦੋਂ ਧਰਨਾ ਚਾਲੂ ਕਰਦੇ ਆ ਨਾਲ ਦੀ ਨਾਲ ਅੱਧੇ ਘੰਟੇ ਪਾਣੀ ਖਾਲੀ, ਮਤਲਬ ਕੋਈ ਤਾਂ ਪਿੱਛੋਂ ਪਤਾ ਹੈ ਨਾ ਵੀ ਕਿਉਂ ਖਾਲੀ ਕਿਵੇਂ ਨਿਕਲ ਜਾਂਦੀ? ਖਾਲੀ ਉਹ ਵੈਸੇ ਹੀ ਅੱਜ ਵੀ ਕਰਨ ਲੱਗੇ ਹੋਏ ਆ, ਹੁਣ ਤੁਸੀਂ ਕਹਿਣਾ ਵੀ ਧਰਨਾ ਲੱਗ ਗਿਆ ਤੇ ਪਾਣੀ ਖਾਲੀ ਹੋ ਗਿਆ, ਉਹ ਪਾਣੀ ਕਰਨ ਵੈਸੇ ਹੀ ਖਾਲੀ ਲੱਗੇ ਹੋਏ ਆ ਪਹਿਲਾਂ ਹੀ, 6 ਦਿਨਾਂ ਦਾ ਇਹ ਹਾਲ ਸੀ ਜੀ ਬਾਈ ਜੀ, ਉਹ ਜਦੋਂ ਹੁਣ ਹਾਲ ਹੀ ਹੈ ਨਹੀਂ ਕੋਈ, ਜਦੋਂ ਪੈਪ ਟੁੱਟ ਜਾਂਦੀ ਫਿਰ ਕੀ ਕੀਤਾ ਜਾਂਦਾ? ਵੀ ਮੈਨੂੰ ਇੱਕ ਗੱਲ ਦੱਸੋ, 1 ਮਿੰਟ ਤੁਸੀਂ ਸਾਰੇ ਜਾਣੇ, ਜਦੋਂ ਪੈਪ ਹੀ ਟੁੱਟ ਗਈ ਉਹਦੇ ਵਿੱਚ ਕੀ ਹੋ ਸਕਦਾ? ਪੈਪ ਬਦਲਣ ਤੇ ਟਾਈਮ ਤਾਂ ਲੱਗੂ। 1 ਮਿੰਟ ਜੀ, ਚਲੋ ਇਸ ਗੱਲ ਤੇ ਆ ਜੰਨੇ ਆ, ਜਦੋਂ ਸਰਕਾਰ 1 ਮਿੰਟ ਲਈ ਆਪਣਾ ਟੈਕਸ ਫ੍ਰੀ ਨਹੀਂ ਕਰਦੀ, ਹਰ ਮਿੰਟ ਹਰ ਸਕਿੰਟ ਹਰ ਚੀਜ਼ ਤੇ ਸਰਕਾਰ ਟੈਕਸ ਲੈਂਦੀ ਹੈ, ਫਿਰ ਇੱਕ ਇੱਕ 6-6 ਮਹੀਨੇ ਬਿਨਾਂ ਟੈਕਸ ਦੇ ਸੁਵਿਧਾਵਾਂ ਤੋਂ ਕਿਵੇਂ ਰਹਿ ਸਕਦੇ ਲੋਕ ਜੀ? ਉਹ ਸਰਦਿਓ 6 ਮਹੀਨੇ ਜਾਂ ਜਿੰਨੇ ਇੱਥੇ ਕੋਈ ਹੈਗੇ ਲੀਡਰ, ਉਹ ਆਦਾ ਵੀ ਇਹ ਗੱਲ ਨੂੰ ਬਿਆਨਬਾਜ਼ੀ ਕਰਨ, ਅਸੀਂ ਅਸਤੀਫਾ ਦਿੰਨੇ ਆ, ਜਿੰਨੇ ਚਿਰ ਚ ਨਹੀਂ ਹੁੰਦਾ ਅਸੀਂ ਅਸਤੀਫਾ ਦਿੰਨੇ ਆ। ਸਾਡਾ 1 ਦਿਨ ਪਹਿਲਾਂ ਲੇਟ ਹੋ ਜੇ ਸਾਨੂੂੰ ਜੁਰਮਾਨਾ ਲਾ ਦਿੰਦੇ ਸੀ ਫਰੇ ਬੋਰਡ ਵਾਲੇ, ਇਹਨਾਂ ਨੂੰ ਕੀ ਜੁਰਮਾਨਾ ਲਾਈਏ ਅਸੀਂ? ਸਾਨੂੰ ਦੱਸੋ ਤੁਸੀਂ, ਮੈਨੂੰ ਖਿੱਚੋ ਜੀ ਐਮਐਲਏ ਸਾਹਿਬ, ਤੁਸੀਂ ਪਾਵਰ ਆ ਤੁਹਾਡੇ ਕੋਲੇ, ਉੱਥੇ ਸੀਗੇ ਮੈਂ ਖਿੱਚਿਆ ਨਹੀਂ ਤੁਹਾਡੀ, ਮੈਂ ਲੇਟ ਆਇਆ ਸੀ ਜੀ, ਮੈਂ ਲੇਟ ਆਇਆ।
मैं उदो भी यही कहा सीवरेज का आप हल करावे सू समा दिता अं हल करावे दो महीने वेट बहुत है जी फरवरी मार्च च लगता हुंदा हरेक वारी लगना ही हुंदा सैशन तां नहीं आए हो सकदा वी सैशन लेट हो जूगा चलो मनिंदर जी ठीक है ना चलो एक मिनट सैशन लगूगा उदो आपां फंड रिलीज करा लांगे उदो ही बनूगा ते कार्ज साधक अफसर क्यों नहीं अपना रहा जी 130 दिन हो गए अज एक जिहड़ा एडिशनल तौर ते लाया ओह कहंदा मेरे को फरीदकोट तो बिना मैं नहीं आउंदा कहंदा मेरे को टाइम ही है नहीं जाओ की ओ नवां आऊगा अपने ਉਹ ਜਿਹੜਾ ਐਡੀਸ਼ਨਲ ਤੌਰ ਤੇ ਲਾਇਆ ਉਹ ਆਉਂਦਾ ਹੀ ਨਹੀਂ ਜਿੱਥੇ ਉਹ ਨਾ ਆਵੇ ਜੈਤੋਂ ਨਵਾਂ ਆਉਂਦਾ ਤੁਸੀਂ ਮਹਾਰਾਜ ਦੀ ਹਜ਼ੂਰੀ ਤੇ ਸੈਸ਼ਨ ਦੇ ਗਏ ਸੀਗੇ ਵੀ ਪਹਿਲ ਦੇ ਆਧਾਰ ਤੇ ਕੰਮ ਕਰਾਉਂਗਾ ਇਹ ਮੈਂ ਮੰਡੀ ਦਾ ਬਾਪੂ ਜੀ ਮੈਂ ਹੁਣ ਵੀ ਨਹੀਂ ਮੁੱਕਰਦਾ ਮੈਂ ਪਹਿਲੇ ਨਹੀਂ ਸਾਲ ਤਾਂ ਹੋ ਗਏ ਹਜੇ ਮੈਂ ਜਿੱਦਣ ਬਣਿਆ ਸੀਗਾ ਉਦੋਂ ਦੂਜੇ ਮਹੀਨੇ ਮੈਂ ਲੈਟਰ ਲਿਖ ਕੇ ਦੇਤਾ ਸੀਗਾ ਮੇਰੇ ਦਫ਼ਤਰ ਚ ਪਏ ਆ ਸਾਰੇ ਲਿਖੇ ਵੇ ਮੈਂ ਤੁਹਾਨੂੰ ਪਤਾ ਨਹੀਂ ਤੁਸੀਂ ਵੇਖ ਗੱਲ ਨਿਬੇੜੋ ਗੱਲ ਚਲੋ ਬੋਲੋ ਹਾਂ ਵੀ ਸੈਸ਼ਨ ਤੋਂ ਬਾਅਦ ਨਿਬੜੂਗਾ ਹਾਂ ਜਦੋਂ ਦੋ ਮਹੀਨੇ ਫਿਰ ਉਹਨਾਂ ਚਿਰ ਲੋੜ ਹੀ ਨਹੀਂ ਬੋਲਣ ਦੀ ਉਹ ਬਾਈ ਇੱਕ ਮਿੰਟ ਭਰਾਵਾ ਚਲੋ ਹੀ ਚਲੋ ਹਾਂਜੀ बजट बनूगा उदो साल छह महीने टेंपरेरी किया बई ओही बनाउन लगे ओए आवे पाइप पाउणगे इधर नूं बाजे खाने वाली मेन लाइन मैं समा पता क्यों कह रहा सी एमएलए साहब दूजी गल आए रोकन मैं इथे तां बैठा हुंना जदों मर्जी आ जा करो फिर उथे आके कर लैंदे गल तुसीं कहिंदे हो वी साडे कोले आए नहीं मैं तां इथों लंघ के गया मैं उदण ही बुला ले सी तुहाडे दिख नहीं ने थोड़ा जा एमएलए साहब दे दर्शन दुर्लभ हो गए सी असीं उन्हां नूं थोड़ा जिहा सिंपल वे दे विच कीता जी सिखा लई है हां जी हां जी जदों मर्जी आ जाओ कोई नहीं रोकदा बस हुण पता लग गया जी हुण मैं उत्थे ही होणा जी हां जी हां जी ठीक है जी हुण इह आश्वासन है वी भरावो वी हुण नैक्सट मंथ जां इस महीने इहनां दा सैशन चलना विधानसभा उत्थे जिहड़ा चलना है विधानसभा चलना है उत्थे इहनां दी कोई मंजूरी दा पास होण दा अजे पक्का नहीं है पर कहिंदे वी मैं उद्दां उठाऊंगा इह वी बुरा हाल है पहला भी उठाया तुसीं सुणिया कि नहीं इह वी नहीं मैनूं पता पता नहीं मैनूं हुण ओह भी नहीं सुणिया लूंबा जी मैं ओह तां सुणिया तुहाडा बयान उत्थे पार्लीमेंट च उत्थे विधानसभा च मैं सुणिया तुहाडा सुणिया मैं वी स्पीकर साहब मैनूं तां मौका दित्ता जावे सुणिया मैं नहीं नहीं सीवरेज दी गल कीती है मैं हां बाईपास हो गई जांदे आ वी चलो अज तुहाडे गल कर लो मनिंदर नूं पुछ ला मेरी गल तां सुन लो जे मैं ना होवां जे मैं इत्थे ना होवां जे मैं इत्थे ना होवां फिर अड गल आ जे इत्थे होवां फिर अड गल आ फिर जे इत्थे होवां फिर मैं पक्का ही आउणा भावे जदों मर्जी होवे चलो इह नहीं चलो ठीक है जी जिहड़ी गल हो गई आजो सारे आजो यार कोई नहीं जान दो की मसला हल होया इन्नी हा कीती कह रहे जदों कोई गल बात ही नहीं तुहाडे सामने बयान दिता है ओह कहिंदे वी मेरे हत्थ वच मैं तां उत्थे बोलण जोगा मैं बोल सकदा मैनूं तुसीं इधर आ जाओ होवे ना होवे अजे उस चीज दी कोई समय दी क्लियरिटी क्योंकि देखो इधर जाको सुनो फिल्म वाली गल ना करो होर की है जी फिर आए मैं जेड़ी बोल दे नहीं ओ तुसीं बना का तो लेने मैं जमा लाइव चली ना झूठ नहीं बोलदा मैं ये गल तुसीं दसो एक मिनट हां बजट सेशन हुण सेशन लगूगा बजट बनूगा दोबारा नवा ओह बनूगा क्यों नहीं बनूगा बजट तो हर एक साल ही बनता बनता ही गल तो पूरी सुनो जी मैं क्या ओ जो आप फंड रिलीज करा लांगे ये कह रहा मैं वो कहते भी आए नहीं क्या मैं भी होवे चाहे ना होवे मैं क्या करा लांगे केजरीवाल जी का बहुत बयान देंदे सी कि मेरे पास 35,000 करोड़ रुपया पहले संभाल के रखा हुआ है हजार रुपया बिजली फ्री हुई है मैं दावान क्यों फ्री मैं नहीं कहना मैं कहना जिन्हें सच्ची है उन्होंने सीट नहीं मिलती जिन्हें 70-70
मतलब खजाना भरूगा कि जो 2 रुपए यूनिट करता तुसी कहता फिर अद्धे लोग ओदे बारे धरना ला लेणगे वी साडा फ्री सीगा वी बंद कदों करता नहीं जब जिहड़े तुसी कल्ले कह रहे थोड़ी राय आ इह बाद होगी कापा पाए मंगांगे मेरी शांति दसो दसो शांति है जी कांग्रेस पार्टी च रहे हैं एमसी भी इलेक्शन भी लड़े हैं सारे च लड़े ना हां अकालियां च भी रहे हैं अकालियां च भी रहे हैं मैं थोनू ये दसदा भी आज तो पहला किन्ने एक बारी तुही रौला पाया सी मेनू पिछले 6 साल तो मेरी वीडियो में होने दिखा सकदा ना नु 6 साल तो कांग्रेस राज च किश्तियां नहीं चलाईयां कहीं नहीं चलाईयां कमाल है बाऊ जी आए नहीं एमएलए साहब मैं गरीब बन तो पहला चलाईयां ना ना तो सवाल जवाब साडा हक बनदा वड्डे भरा कोलो पुछण दा किन्ने वादे कीते साल तां हो गया तुसी केड़ा पूरा कीता दसो 70 साल चिट्टा बंद नहीं हो रहा भुक्की दे ठेके तुसी खोल नहीं रहे तुसी भुक्की दे ठेके खिलाओ तो चिट्टा बंद कराओ 1000 रुपए जी था 800 पा दो चलूगा थानू चलो जी जिन्ना पर इन्होंने एक मौका दिता सानू एमएलए साहब ने साडे भरा ने के भाई आज की मैं आवाज बुलंद करके क्यों जी वाहेगुरु नु हाजिर नाजर आज की आपा आवाज ठानी है प्रधान जी थोनू कोई कोई शक्ल नहीं वेखी यार जदों आए कहिंदे मैनू अग लग जांदी है मेरा भरा एडा वधिया बंदा है मेरा भरा एडा वधिया काम कर रहा है ते अपने जिहड़े बंदे हो रहा उन्होंने गुस्सा ना करिया करो पब्लिक दा मैनू हक है पुछण दा चलो जी फते बुलाओ आओ आओ वो फिर ना विधायक जी कहा आना इधर आयो विधायक जी कहा आ जाते आज हां विधायक जी की मजबूरी होगी विधायक जी कहते भी एक तो चलो साडे रब ने करे कोई ढिला होवे उन्होंने मिसी ढिले है चेको आधार से आप छना चाहिए हाँ जोड़ा पक्का नहीं आप इतों के चलो इन्होंने बाजार के प्रधान खड़े है मैं थोड़ा वीर थोड़े ना खड़े है देखो अपनी मुल्क ना कोई जाति बेचारा अपना अपना नुमाइंदा अपना चुनिया हुआ भाई ने कहा 5 दिन का समा दो 5 दिन च मैं इतो शुरू कर रहा हाँ कोई नहीं जान दो गड्डी तो हम अगले जाना ही है चलो ठीक है जी 4-5 दिन कर ले आज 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 चलो लाइव चल रहे ना चलो आओ जी आज आज के बैठा गल बात जाओ रोको फिर तुम मैं रोक लिया जो कोई पूछना सी भाई साहब इन्ना आश्वासन देता के 5 दिन नहीं अपनी आवाज पूर्ति होंगी पानी सीवरेज तो देखो जी माइक रोक लो हलो जी शर्मा जी इतने बैठे गर्म शर्मा जी गर्म हो गए कहते मेरी गल नहीं सुन के गए भाई साहब ये जो सीवरेज का रोला है ये जो सीवरेज रोला है टक्कर लगे हुए जाके देखो ਇਹ ਜਿਹੜਾ ਐਮਐਲਏ ਸਾਹਿਬ ਰੋਕੇ ਹੈਗਾ ਇਹ ਅਸੀਂ ਰੋਕੇ ਅਸੀਂ ਸਾਡੀ ਇਹ ਗੱਲ ਨਹੀਂ ਸੁਣ ਕੇ ਜਾਂਦਾ ਅਸੀਂ ਮਿਹਨਤ ਕਰੀ ਜਾਂਦੇ ਸਾਡੀ ਗੱਲਬਾਤ ਨਹੀਂ ਸੁਣ ਕੇ ਜਾਂਦਾ ਕਿਵੇਂ ਅਸੀਂ ਇਹਨੂੰ ਫੇਰ ਨਹੀਂ ਟੱਪਣ ਦੇਣਾ ਆ ਗੱਲ ਮੈਂ ਤੁਹਾਨੂੰ ਦੱਸਦਾ ਮੈਂ ਕੋਈ ਰੋਲਾ ਨਹੀਂ ਪਾਣਾ ਮੈਂ ਕੋਈ ਲੜਾਈ ਨਹੀਂ ਕਰਨੀ ਮੈਂ ਭਾਈ ਸਾਹਿਬ ਕੋਈ ਲੜਾਈ ਨਹੀਂ ਪਾਣਾ ਲੜਾਈ ਨਹੀਂ ਕਰਨੀ ਮੇਰੀ ਬੈਠ ਕੇ ਗੱਲ ਸੁਣ ਲਓ ਜੇ ਮੈਂ ਗਲਤ ਹੋਵਾਂ ਮੇਰੇ ਜੋਸ਼ ਤੇ ਮਾਰਿਓ देखो जी सीवरेज का जो है रोला मोटा रोला है
9 ਕਰੋੜ ਇਕੱਠਾ ਕਰਨ ਦੀ ਸਾਨੂੰ ਕੋਈ ਲੋੜ ਨਹੀਂ। ਜਿਹੜੇ ਸਾਡੇ ਸੀਵਰੇਜ ਟੱਕਣ ਹੈਗੇ ਨਾ, ਸੀਵਰੇਜ ਟੱਕਣ ਹੈਗੇ ਆ, ਉਹਦੇ ਵਿੱਚ ਟੱਕਣ ਟੁੱਟ ਗਿਆ, ਉਹ ਸਾਫ ਕਰਤਾ, ਉਹਦਾ ਦੂਜਾ ਟੁੱਟ ਗਿਆ, ਉਹ ਅੰਦਰ ਚਲਾ ਗਿਆ, ਉਹਦਾ ਤੀਜਾ ਟੁੱਟ ਗਿਆ, ਸਰਕਾਰ ਨੇ ਨਵੇਂ ਟੱਕਣ ਲਾ ਦੇ। ਉਹ ਟੱਕਣਾਂ ਦੇ ਵਿੱਚ ਮੈਂ ਕਹਿੰਦਾ ਹੁਣ ਮੈਂ ਜਿੰਨੇ ਵੀ ਟੱਕਣ ਪਏ ਆ, ਹਰੇਕ ਟੱਕਣ ਦੇ ਵਿੱਚ ਟੱਕਣ ਪਏ ਹੈਗੇ ਆ। ਅੱਜ ਸੀਵਰੇਜ ਮੈਂ ਮੇਰੀ ਗੱਲ ਸੁਣੋ, ਸੀਵਰੇਜ ਸੀਵਰੇਜ ਮੇਰੇ ਹੋਰ ਗੱਲ ਸੁਣੋ, ਅੱਜ ਠਹਿਰੇ ਪਹਿਲਾਂ ਪੂਰੀ ਗੱਲ ਸੁਣ ਲਓ। ਅੱਜ ਸੀਵਰੇਜ ਟਕਸਾਲ ਹੋ ਗਿਆ, ਅੱਜ ਨਾਲੀਆਂ ਬੰਦ ਹੈਗੀਆਂ, ਜਿਹੜੀਆਂ ਨਾਲੀਆਂ ਹੈਗੀਆਂ ਇਹਦਾ ਪਾਣੀ ਜਮਾਦਾਰੂ ਸਫਾਈ ਸੇਵਕਾਂ ਨੂੰ ਕਹਿਣਾ ਪਊਗਾ, ਇਹ ਨਾਲੀਆਂ ਤਾਂ ਕੱਲ ਨੂੰ ਪਾਣੀ ਨੀ ਖੜਨਾ। ਜੇ ਨਾਲੀਆਂ ਖੜੀਆਂ, ਜੇ ਨਾਲੀਆਂ ਚ ਸਾਫ਼ ਹੋ ਗਿਆ, ਪਾਣੀ ਕੱਲ ਨੂੰ ਨੀ ਖੜਨਾ। ਜੇ ਤੁਸੀਂ ਮੈਨੂੰ ਕੋਈ ਲੀਡੀ ਨਾ, ਕੋਈ ਨੀ, ਮੈਨੂੰ ਲੋਕਾਂ ਨੇ ਵੋਟਾਂ ਪਾਈਆਂ, ਮੈਂ ਰਿਸਪੈਕਟ ਗਿਆ, ਮੈਂ ਲੜਾਈ ਕਰਨ ਵਾਸਤੇ ਨੀ ਆਇਆ, ਮੈਂ ਲੋਕਾਂ ਦੇ ਕੰਮ ਕਰਨ ਵਾਸਤੇ ਆਇਆ। ਇਹ ਜਦੋਂ ਬੈਠੇ ਸੀ ਧਰਨੇ ਤੇ, ਇਹ ਬੋਲੇ ਪਾਣੀ ਆ ਗਿਆ, ਮਾਲਾ ਪਾਣੀ ਤੁਹਾਡੇ ਤੇ ਘੰਟੇ ਕੱਢ ਦੇਣਾ। ਮੈਂ ਸੀਵਰੇਜ ਬੋਰਡ ਦੇ ਇੰਚਾਰਜ ਨੂੰ ਦੋਨਾਂ ਤਿੰਨਾਂ ਨੂੰ ਬੁਲਾਇਆ ਰਾਤ ਨੂੰ 12 ਵਜੇ, ਤੁਹਾਨੂੰ ਸਰਕਾਰੀ ਹਸਪਤਾਲ ਕੋਲ ਅਸੀਂ ਦੇਖਿਆ 12 ਵਜੇ ਅਸੀਂ ਦੇਖਿਆ ਇਹਨਾਂ ਨੂੰ। ਅਸੀਂ ਕੰਮ ਕਰਨ ਵਾਲੇ ਵਰਕਰ ਹੈ, ਲੜਾਈ ਕਰਨ ਵਾਲੇ ਵਰਕਰ ਹੈ, ਅਸੀਂ ਪਾਰਟੀ ਖੜੀ ਕੀਤੀ ਹੈ, ਅਸੀਂ ਖਰਾਬ ਨਹੀਂ ਕੀਤਾ। ਅਸੀਂ ਫੇਰ ਤੁਹਾਨੂੰ ਕਹਿੰਦੇ ਹੈਗੇ ਆ ਕਿ ਵੀ ਜਿਹੜੇ ਸਫਾਈ ਵਾਲੇ ਕਹਿ ਕੇ ਸਫਾਈ ਕਰਵਾ ਦੋ ਜੀ, ਤੇ ਸਵੇਰੇ ਪਾਣੀ ਫੇਰ ਨਹੀਂ ਕਰਨਾ। ਜੇ ਅੱਜ ਸਫਾਈ ਨਾ ਕੀਤੀ, ਸਵੇਰੇ ਪਾਣੀ ਫੇਰ ਕਰਨਾ, ਫੇਰ ਤੁਹਾਡੀਆਂ ਚੀਕਾਂ ਨਿਕਲ ਜਾਣਗੀਆਂ। ਬਸ ਹਾਂ, ਸੁਸ਼ੀਲ ਸ਼ਰਮਾ ਤਾਂ ਤੁਸੀਂ ਦੇਖਿਆ ਕਿ ਜੈਤੋ ਦੇ ਵਿੱਚ ਵਿਧਾਇਕ ਨੂੰ ਘੇਰਿਆ ਗਿਆ। ਸਰਕਾਰ ਬਣਨ ਤੋਂ ਪਹਿਲੀ ਵਾਰ ਜਿਹੜੇ ਆ ਵਿਧਾਇਕਾਂ ਨੂੰ ਘੇਰਨਾ ਸ਼ੁਰੂ ਵੀ ਕਰ ਦਿੱਤਾ ਲੋਕਾਂ ਨੇ। ਪਹਿਲਾਂ ਹੁੰਦਾ ਸੀ ਕਿ ਚੋਣ ਜਾਬਤਾ ਲੱਗੇਗਾ, ਉਸ ਤੋਂ ਬਾਅਦ ਜਿਹੜਾ ਸਰਕਾਰ ਨਹੀਂ ਹੋਵੇਗੀ ਪੰਜਾਬ 'ਚ, ਗਵਰਨਰ ਰਾਜ ਹੋਵੇਗਾ, ਜਿਹੜਾ ਇਲੈਕਸ਼ਨ ਕਮਿਸ਼ਨ ਦਾ ਰਾਜ ਹੋਵੇਗਾ, ਤਾਂ ਫਿਰ ਘੇਰਿਆ ਜਾਵੇਗਾ। ਪਰ ਲੋਕ ਹੁਣ ਇਸ ਵਕਤ ਜਿਹੜੇ ਆ, ਤਸਵੀਰਾਂ ਵਾਪਸ ਤੋਂ ਦਿਖਾ ਦਈਏ ਕਿ ਗੁੱਸੇ ਦੇ ਵਿੱਚ ਹੈ, ਵਿਧਾਇਕ ਦੀ ਗੱਡੀ ਪਿੱਛੋਂ ਦੀ ਲਿਜਾਈ ਜਾ ਰਹੀ ਹੈ। ਤਾਂ ਕਰਕੇ ਹੀ ਜਿਹੜੀ ਅੱਜ ਇੱਕ ਪਹਿਲਾ ਆਮ ਆਦਮੀ ਪਾਰਟੀ ਦੇ ਵਿਧਾਇਕ ਨੂੰ ਇਸ ਤਰੀਕੇ ਨਾਲ ਘੇਰਿਆ ਗਿਆ। ਅਮੋਲਕ ਸਿੰਘ ਨੇ ਇਹ ਵੀ ਭਰੋਸਾ ਦਿੱਤਾ ਹੈ ਕਿ ਅਸੀਂ ਜਿਹੜਾ ਇਹ ਕੰਮ ਚਲਾਵਾਂਗੇ, ਪਰ ਲੋਕ ਯਕੀਨ ਨਹੀਂ ਕਰ ਰਹੇ ਕਿਉਂਕਿ ਲੋਕਾਂ ਦਾ ਜਿਹੜਾ ਭਰੋਸਾ ਉਹ ਵਾਰ ਵਾਰ ਸਰਕਾਰਾਂ ਤੋੜਦੀਆਂ ਰਹੀਆਂ।